ਸਰਬੰਸ ਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹਦੇ ਜਨਮ ਦਿਵਸ ਤੇ ਮੈਂ ਕੋਟ ਕੋਟ ਨਮਨ ਕਰਦਾ ਅਤੇ ਆਪ ਸਭ ਜੀ ਨੂੰ ਮੁਬਾਰਕਬਾਦ ਦਿੰਦਾ। ਇੱਕ ਦਿਨ ਸਵੇਰ ਦੇ ਸਮੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੇਸੀ ਇਸ਼ਨਾਨ ਕਰਕੇ ਧੁੱਪ ਵਿੱਚ ਬੈਠੇ ਸਨ। ਸੂਰਜ ਦੀਆਂ ਕਿਰਨਾਂ ਚਿਹਰੇ ਤੇ ਪੈਣ ਨਾਲ ਚਿਹਰਾ ਲਿਸ਼ਕ ਰਿਹਾ ਸੀ। ਭਾਈ ਨੰਦ ਲਾਲ ਜੀ ਵਰਗੇ ਸ਼ਾਇਰ ਜੇ ਨੇੜੇ ਹੋਣ ਤਾਂ ਕੁਝ ਨਾ ਬੋਲਣ ਤਾਂ ਇਹ ਕਿਵੇਂ ਹੋ ਸਕਦਾ। ਭਾਈ ਨੰਦ ਲਾਲ ਜੀ ਨੇ ਫਾਰਸੀ ਦੇ ਵਿੱਚ ਇੱਕ ਨਜ਼ਮ ਪੜ੍ਹੀ ਜਿਹਦਾ ਇੱਕ ਇੱਕ ਸ਼ੇਰ ਵਾਹ ਕਮਾਲ ਹੈ। ਭਾਈ ਸਾਹਿਬ ਕਹਿੰਦੇ ਹਨ ਕਿ ਸੋਹਣੇ ਮੁਖੜੇ ਤੇ ਮੈਂ ਦੋ ਜਹਾਨ ਵਾਰ ਦਿਆਂ, ਮੇਰੇ ਯਾਰ ਦੇ ਇੱਕ ਕੇਸ ਦੀ ਕੀਮਤ ਦੋ ਜਹਾਨ ਵਰਗੀ ਹੈ। ਦੀਨੋ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤ ਏ ਯਕ ਤਾਰ ਮੋਏ ਯਾਰ ਮਾਂ। ਦੀਨੋ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤ ਏ ਯਕ ਤਾਰ ਮੋਏ ਯਾਰ ਮਾਂ। ਮਤਲਬ ਦੀਨ ਦੇ ਦੁਨੀਆ ਦੋਵੇਂ ਪੱਤੇ ਅੰਦਰ ਜ਼ੁਲਫ ਪਿਆਰੇ ਨੇ, ਇੱਕ ਇੱਕ ਕੇਸ ਪਿਆਰ ਦੇ ਉੱਤੇ ਦੋਨੋਂ ਆਲਮ ਵਾਰੇ ਨੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦੀਨੋ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤ ਏ ਯਕਤਾਰ ਹੋਏ ਯਾਰ ਮਾਂ। ਸਤਿ ਸ਼੍ਰੀ